कांशी टीवी देख रहे सारे दोस्त मित्र भैन भरावां नूं मेरे वालों बाबा साहब डॉक्टर अंबेडकर दे जन्म दिन दी आप सारिਆਂ ਨੂੰ ਲੱਖ ਲੱਖ ਵਧਾਈ ਹੋਵੇ। ਅੱਜ ਆਪਾਂ ਘਰਾਂ ਦੇ ਵਿੱਚ ਬੈਠੇ ਹੀ ਬਾਬਾ ਸਾਹਿਬ ਭੀਮ ਰਾਓ ਜੀ ਦਾ ਜਨਮ ਦਿਨ ਮਨਾ ਰਹੇ ਹਾਂ। ਇੱਕ ਪਾਸਿਓਂ ਸਾਨੂੰ ਖੁਸ਼ੀ ਵੀ ਹੈ, ਇੱਕ ਪਾਸਿਓਂ ਗਮੀ ਵੀ ਹੈ, ਕਿਉਂਕਿ ਅਸੀਂ ਬਾਹਰ ਜਾ ਕੇ ਉਹਨਾਂ ਦੇ ਨਾਂ ਦੇ ਨਾਅਰੇ ਨਹੀਂ ਲਾ ਸਕਦੇ, ਬਾਹਰ ਜਾ ਕੇ ਉਹਨਾਂ ਦਾ ਜਨਮ ਦਿਨ ਨਹੀਂ ਮਨਾ ਸਕਦੇ। ਪਰ ਦੂਸਰੇ ਪਾਸੇ ਸਾਨੂੰ ਲੇਟੈਸਟ ਟੈਕਨੋਲੋਜੀ ਦਾ ਸ਼ੁਕਰ ਅਦਾ ਕਰਨਾ ਚਾਹੀਦਾ ਹੈ ਕਿ ਇਹੋ ਜਿਹੀ ਐਮਰਜੈਂਸੀ ਹੁੰਦਿਆਂ ਹੋਇਆਂ ਵੀ ਅਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਸ਼ਰਧਾਂਜਲੀਆਂ ਭੇਂਟ ਕਰ ਸਕਦੇ ਹਾਂ। ਸਵੇਰ ਦੇ ਬਹੁਤ ਸਾਰੇ ਦੋਸਤ ਮਿੱਤਰ ਭੈਣਾਂ ਭਰਾਵਾਂ ਦੇ ਮੈਸੇਜ ਆ ਰਹੇ ਹਨ, ਇੱਕ ਦੂਸਰੇ ਨੂੰ ਟੈਕਸਟ ਕਰ ਰਹੇ ਹਾਂ, ਵਧਾਈਆਂ ਦੇ ਰਹੇ ਹਾਂ ਤੇ ਬਹੁਤ ਹੀ ਖੁਸ਼ੀਆਂ ਅਤੇ ਚਾਵਾਂ ਵਾਲਾ ਦਿਨ ਹੈ। 129th ਬਰਥ ਐਨਵਰਸਰੀ ਆਫ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਮਨਾ ਰਹੇ ਹਾਂ। ਇਸ ਪ੍ਰੋਗਰਾਮ ਵਿੱਚ ਹਮੇਸ਼ਾ ਦੀ ਤਰ੍ਹਾਂ ਮੇਰੇ ਨਾਲ ਸਾਥ ਦੇ ਰਹੇ ਤਾਸ਼ਾ ਜੀ ਜੈ ਗੁਰਦੇਵ। ਧੰਨ ਗੁਰਦੇਵ। ਆਓ ਆਪਾਂ ਸਾਰੇ ਰਲ ਮਿਲ ਕੇ ਅੱਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਜਨਮ ਦਿਨ ਮਨਾਈਏ, ਜਿਹੜੇ ਆਜ਼ਾਦ ਭਾਰਤ ਦੇ ਸਭ ਤੋਂ ਪਹਿਲੇ ਕਾਨੂੰਨ ਮੰਤਰੀ ਸਨ, ਜਿਨ੍ਹਾਂ ਨੇ ਸਭ ਤੋਂ ਜ਼ਿਆਦਾ ਐਜੂਕੇਸ਼ਨ ਹਾਸਲ ਕੀਤੀ। ਉਹਨਾਂ ਨੇ ਜਿੰਨੀ ਐਜੂਕੇਸ਼ਨ ਲਈ ਅੱਜ ਤੱਕ ਸ਼ਾਇਦ ਕੋਈ ਹੀ ਇਹੋ ਜਿਹਾ ਹੋਵੇ ਜਿਸ ਨੇ ਇੰਨੀ ਜ਼ਿਆਦਾ ਐਜੂਕੇਸ਼ਨ ਹਾਸਲ ਕੀਤੀ ਹੋਵੇ, ਜਿਸ ਕੋਲ ਇੰਨੇ ਜ਼ਿਆਦਾ ਨੌਲੇਜ ਹੋਵੇ। ਕਹਿੰਦੇ ਨੇ ਕਿ ਉਹਨਾਂ ਦੇ ਕੋਲ 64 ਸਬਜੈਕਟਸ ਉਹਨਾਂ ਨੇ ਸਟੱਡੀ ਕੀਤੇ, 64 ਸਬਜੈਕਟਸ। ਲੋਕ ਕੋਈ 4 ਸਬਜੈਕਟ ਕਰਦਾ ਹੈ, ਕੋਈ 5 ਸਬਜੈਕਟ ਕਰਦਾ ਹੈ ਤੇ ਕੋਈ 10 ਕਰਦਾ ਹੈ, ਕੋਈ 8 ਕਰਦਾ ਹੈ, ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ 64 ਟਾਈਪਸ ਦੇ ਸਬਜੈਕਟ ਸਟੱਡੀ ਕੀਤੇ ਤੇ ਉਹਨਾਂ ਨੇ ਘੱਟ ਤੋਂ ਘੱਟ ਵੀ 50,000 ਦੇ ਕਰੀਬ ਕਿਤਾਬਾਂ ਜੋ ਉਹਨਾਂ ਦੀ ਪਰਸਨਲ ਲਾਇਬ੍ਰੇਰੀ ਸੀ, ਉਸ ਦੇ ਵਿੱਚ ਉਹਨਾਂ ਕਿਤਾਬਾਂ ਨੂੰ ਪੜ੍ਹਿਆ ਅਤੇ ਉਹਨਾਂ ਨੂੰ ਸਟੋਰ ਕਰਕੇ ਰੱਖਿਆ। ਇਸ ਦੇ ਨਾਲ ਨਾਲ ਉਹ 9 ਤਰ੍ਹਾਂ ਦੀ ਲੈਂਗੁਏਜਸ ਬੋਲ ਸਕਦੇ ਸੀ। ਕਿੰਨੇ ਇੱਕ ਉਹ ਐਕਸਟਰਾ ਆਰਡੀਨਰੀ ਪਰਸਨੈਲਿਟੀ ਸਨ ਜਿਨ੍ਹਾਂ ਨੂੰ ਅੱਜ ਦੁਨੀਆ ਚੁੱਕ ਕੇ ਸਲੂਟ ਕਰਦੀ ਹੈ ਤੇ ਉਹਨਾਂ ਦੇ ਨਾਮ ਦੇ ਅੱਜ ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਹੈ, ਸਿਰਫ ਭਾਰਤ ਵਿੱਚ ਹੀ ਨਹੀਂ, ਇੰਡੀਆ ਦੇ ਵਿੱਚ ਹੀ ਨਹੀਂ, ਪੂਰੀ ਸਮੁੱਚੀ ਦੁਨੀਆ ਦੇ ਵਿੱਚ ਉਹਨਾਂ ਦੇ ਨਾਮ ਦੇ ਜੋ ਅੱਜ ਸੈਲੀਬ੍ਰੇਸ਼ਨ ਹੋ ਰਹੀ ਹੈ, ਉਹ ਪੂਰੀ ਸਮੁੱਚੀ ਦੁਨੀਆ ਦੇ ਜਿੰਨੇ ਵੀ ਫਿਲਾਸਫਰ ਹਨ, ਪ੍ਰਾਈਮ ਮਿਨਿਸਟਰ ਹਨ, ਪ੍ਰੈਜ਼ੀਡੈਂਟ ਹਨ, ਉਹ ਸਾਰੇ ਚੁੱਕ ਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਸਲੂਟ ਕਰ ਰਹੇ ਨੇ ਤੇ ਇੰਡੀਅਨ ਦਾ ਕਨਸਟੀਟਿਊਸ਼ਨ ਨੂੰ ਇੱਕ ਐਲੀਫੈਂਟਰੀ ਕਨਸਟੀਟਿਊਸ਼ਨ ਦਾ ਨਾਮ ਦਿੱਤਾ ਗਿਆ ਹੈ ਕਿ ਇਹਦੇ ਵਰਗਾ ਤੇ ਇਹਦੇ ਜਿੱਡਾ ਕੋਈ ਕਨਸਟੀਟਿਊਸ਼ਨ ਨਹੀਂ ਹੈ। ਬਾਬਾ ਸਾਹਿਬ ਜੀ ਨੇ ਦੁਨੀਆ ਦੇ ਕਨਸਟੀਟਿਊਸ਼ਨਸ ਨੂੰ ਪੜ੍ਹਨ ਤੋਂ ਬਾਅਦ ਦੇ ਵਿੱਚ ਇੱਕ ਇਹੋ ਜਿਹਾ ਕਨਸਟੀਟਿਊਸ਼ਨ, ਇੱਕ ਇਹੋ ਜਿਹਾ ਸੰਵਿਧਾਨ ਬਣਾ ਦਿੱਤਾ ਜਿਸ ਦੀ ਵਜ੍ਹਾ ਕਰਕੇ ਹੀ ਅੱਜ ਭਾਰਤ ਨੂੰ ਇੱਕ ਸੁਤੰਤਰ ਭਾਰਤ, ਆਜ਼ਾਦ ਭਾਰਤ ਤੇ ਬਹੁਤ ਹੀ ਚੰਗੇ ਤਰੀਕੇ ਦੇ ਨਾਲ ਇੱਕ ਰਾਈਟ ਡਾਇਰੈਕਸ਼ਨ ਦੇ ਵਿੱਚ ਉੱਥੋਂ ਦੀ ਜੋ ਫਿਲਾਸਫੀ, ਉੱਥੋਂ ਦੀ ਸਪੀਡ ਹੈ, ਜੋ ਉੱਥੇ ਦੀ ਡਿਵੈਲਪਮੈਂਟ ਹੋ ਰਹੀ ਹੈ, ਉਹ ਸਿਰਫ ਤੇ ਸਿਰਫ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸੰਵਿਧਾਨ ਕਰਕੇ ਹੀ ਹੋ ਰਹੀ ਹੈ। ਮੈਂ ਬੱਚੀ ਤਾਸ਼ਾ ਜੀ ਦੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਪ੍ਰੋਗਰਾਮ ਨੂੰ ਸ਼ੇਅਰ ਕਰਾਂਗਾ। ਆਓ ਆਪਾਂ ਬੱਚੀ ਤਾਸ਼ਾ ਜੀ ਕੋਲੋਂ ਪੁੱਛਦੇ ਹਾਂ ਕਿ ਬਾਬਾ ਸਾਹਿਬ ਜੀ ਦੇ ਜੋ ਅੱਜ ਜਨਮ ਦਿਨ ਤੇ ਉਹ ਕਿਸ ਤਰ੍ਹਾਂ ਉਹਨਾਂ ਨੂੰ ਵਧਾਈ ਦੇਣਾ ਚਾਹੁੰਦੇ। ਤਾਸ਼ਾ ਜੀ। Thank you. As we all know, today marks a very auspicious occasion. Dr. B.R. Ambedkar was born on the 14th of April 1891, so it's been about nearly 130 years now. Dr. Ambedkar was born in a time or an era where most of society, if not all of society, suffered from injustices based on their hereditary status. So it could be whether you're a male, female, it could even be children or certain classes in society. Dr. Ambedkar came along. He was a very highly educated individual. As we heard, he could speak 9 different languages. He studied 64 different subjects. He had numerous degrees. He was a jurist, he was an economist, he was a politician, he was a philosopher, but most importantly he was a social reformer. He reformed society as India had always known it. During Dr. Ambedkar's upbringing as a child, he too suffered from injustices. He was victim to the callous injustice system that was normal in those days, which people followed because everybody else did. Nobody could stand up, nobody could challenge what society has set down because it had been going on for thousands and thousands of years. Dr. Ambedkar educated himself to such a high standard that he was able to challenge society's norms and values, which had been going on for decades and hundreds of years. And he educated himself so highly that nobody could actually challenge him. He gave rights to those people who suffered from injustices. So he gave rights to women, he gave rights to
all various different races, religions, classes at the time. He ensured that India would go forward as being a secular country, and more importantly based on equality, a country based on equality. The Constitution, as we all know, Dr. Ambedkar formed part of the drafting committee. He was the chairman of the drafting committee of the Indian Constitution. The Indian Constitution became such a well-known piece of document that it was seen as a precedent throughout the world, and people look at it and follow India's Constitution. And he was the drafting. He was part of the drafting committee. And as you can see in the photograph there, that all those individuals formed part of that committee and helped Dr. Ambedkar under his umbrella to draft the Indian Constitution. It was one of the first steps taken by an independent India. As we know, India gained independence in 1947. It was one of the first steps taken by an independent India to form the basis of a democratic nation. So Dr. Ambedkar played such an important role in society, in the legal system, which brought old Indian law into the 20th and 21st century. Thank you, Tasha. बाबा साहब डॉक्टर अंबेडकर जिन्हां बारे जो कुछ भी बोलिया जाए बिल्कुल सच है, वो एक कोई एक्स्ट्रा ऑर्डिनरी परसनैलिटी सन। उन्होंने 14 अप्रैल 1990 ਨੂੰ ਭਾਰਤ ਰਤਨ ਦਾ ਅਵਾਰਡ ਦਿੱਤਾ ਗਿਆ ਤੇ ਉਸੇ ਟਾਈਮ ਦੇ ਵਿੱਚ ਹੀ ਜੋ ਸੈਂਟਰਲ ਹਾਲ ਹੈ ਪਾਰਲੀਮੈਂਟ ਹਾਊਸ ਦਾ ਇੰਡੀਆ ਦੇ ਵਿੱਚ, ਉੱਥੇ ਉਹਨਾਂ ਦੇ ਇੱਕ ਪੂਰੇ ਸਾਈਜ਼ ਦਾ ਇੱਕ ਪੋਰਟਰੇਟ ਬਣਾਇਆ ਗਿਆ 14th April 1990 ਦੇ ਵਿੱਚ। 14th April 1990 ਤੋਂ ਲੈ ਕੇ 14th April 1991 ਤੱਕ ਇਹ ਜਿਹੜਾ ਪੂਰਾ ਸਾਲ ਸੀ, ਉਸ ਸਾਲ ਨੂੰ ਉਹਨਾਂ ਨੇ ਪਾਰਲੀਮੈਂਟ ਹਾਊਸ ਨੇ ਈਅਰ ਆਫ ਸੋਸ਼ਲ ਜਸਟਿਸ ਦਾ ਨਾਮ ਦਿੱਤਾ ਗਿਆ ਬਾਬਾ ਸਾਹਿਬ ਦੀ ਮੈਮਰੀ ਦੇ ਵਿੱਚ। ਬਾਬਾ ਸਾਹਿਬ ਨੇ, ਜਿਸ ਤਰ੍ਹਾਂ ਮੈਂ ਪਹਿਲਾਂ ਗੱਲ ਕੀਤੀ ਸੀ ਕਿ ਬਾਬਾ ਸਾਹਿਬ ਨੇ 64 ਸਬਜੈਕਟਸ ਉਹਨਾਂ ਨੇ ਸਟੱਡੀ ਕੀਤੇ ਤੇ ਨਾਲ ਹੀ ਉਹ 9 ਤਰ੍ਹਾਂ ਦੀਆਂ ਬੋਲੀਆਂ, 9 ਤਰ੍ਹਾਂ ਦੀ ਲੈਂਗੁਏਜ ਬੋਲ ਸਕਦੇ ਸਨ, ਜਿਨ੍ਹਾਂ ਦੇ ਵਿੱਚੋਂ ਹਿੰਦੀ ਸੀ, ਪਹਿਲੀ ਸੀ, ਸੰਸਕ੍ਰਿਤ, ਇੰਗਲਿਸ਼, ਫ੍ਰੈਂਚ, ਜਰਮਨ, ਮਰਾਠੀ, ਪਰਸ਼ੀਅਨ ਤੇ ਗੁਜਰਾਤੀ। ਤੇ ਬਾਬਾ ਸਾਹਿਬ ਨੂੰ, ਜਿਸ ਤਰ੍ਹਾਂ ਤਾਸ਼ਨ ਦੱਸਿਆ ਹੈ ਕਿ ਫਾਦਰ ਐਂਡ ਚੀਫ ਆਰਕੀਟੈਕਟ ਆਫ ਇੰਡੀਅਨ ਕੌਂਸਟੀਟਿਊਸ਼ਨ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਉਹਨਾਂ ਦਾ ਜਨਮ 14 ਅਪ੍ਰੈਲ 1891 ਨੂੰ ਮਹੂ, ਇੱਕ ਛੋਟਾ ਜਿਹਾ ਟਾਊਨ ਜੋ ਇੰਦੌਰ ਡਿਸਟ੍ਰਿਕਟ ਦੇ ਵਿੱਚ ਪੈਂਦਾ ਹੈ, ਮੱਧ ਪ੍ਰਦੇਸ਼ ਦੇ ਵਿੱਚ ਹੋਇਆ, ਜਿਸ ਦਾ 2003 ਦੇ ਵਿੱਚ ਨਾਮ ਬਦਲ ਕੇ, ਉਸ ਟਾਊਨ ਦਾ ਨਾਮ ਬਦਲ ਕੇ ਡਾਕਟਰ ਅੰਬੇਡਕਰ ਨਗਰ ਉਸ ਦੇ ਨਾਮ ਦੇ ਨਾਲ ਰੱਖਿਆ ਗਿਆ। ਬਾਬਾ ਸਾਹਿਬ ਦੇ ਫਾਦਰ ਇੱਕ ਸੂਬੇਦਾਰ ਮੇਜਰ ਸਨ ਰਾਮ ਜੀ। ਉਹਨਾਂ ਨੇ ਗਰੀਬੀ ਹੁੰਦਿਆਂ ਹੋਇਆਂ ਵੀ ਆਪਣੇ ਸਾਰੇ ਬੱਚਿਆਂ ਨੂੰ ਇੰਨਾ ਪੜ੍ਹਾਇਆ ਕਿ ਉਹਨਾਂ ਨੇ ਜਿੰਨੀਆਂ ਵੀ ਮੁਸ਼ਕਲਾਂ ਦਾ ਸਾਹਮਣਾ ਕੀਤਾ ਤੇ ਉਹਨਾਂ ਨੇ, ਕਹਿੰਦੇ ਨੇ ਕਿ ਰਾਤ ਨੂੰ ਜਦ ਰਾਤ ਪੈ ਜਾਂਦੀ ਸੀ ਤੇ ਉਹ ਇੱਕ ਸਟਰੀਟ ਲਾਈਟ ਦੇ ਵਿੱਚ ਬਹਿ ਕੇ ਪੜ੍ਹਿਆ ਕਰਦੇ ਸਨ। ਉਹਨਾਂ ਦੇ ਘਰ ਦੇ ਵਿੱਚ ਇੰਨਾ ਨਹੀਂ ਸੀ ਕਿ ਉਹ ਉਸ ਵੇਲੇ ਜਾਂ ਆਪਣੀ ਲਾਈਟ ਜਾਂ ਇਲੈਕਟ੍ਰਿਸਿਟੀ ਨੂੰ ਅਫੋਰਡ ਕਰ ਸਕਦੇ। ਬਾਬਾ ਸਾਹਿਬ ਜੀ ਨੇ BA ਕੀਤੀ ਬੰਬੇ ਯੂਨੀਵਰਸਿਟੀ ਦੇ ਵਿੱਚੋਂ। ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਕੋਲੰਬੀਆ ਯੂਨੀਵਰਸਿਟੀ ਵਿੱਚੋਂ MA ਕੀਤੀ, ਮਾਸਟਰ ਆਫ ਆਰਟਸ ਦੇ ਵਿੱਚ। ਉਸ ਤੋਂ ਬਾਅਦ ਦੇ ਵਿੱਚ ਲੰਡਨ ਸਕੂਲ ਆਫ ਇਕਨੋਮਿਕਸ ਦੇ ਵਿੱਚੋਂ ਉਹਨਾਂ ਨੇ MSc ਦੀ ਡਿਗਰੀ ਕੀਤੀ ਤੇ ਉਸ ਤੋਂ ਬਾਅਦ ਵਿੱਚ ਅਗੇਨ ਕੋਲੰਬੀਆ ਯੂਨੀਵਰਸਿਟੀ ਵਿੱਚੋਂ ਉਹਨਾਂ ਨੇ PhD ਦੀ ਡਿਗਰੀ ਹਾਸਲ ਕੀਤੀ। PhD ਡਿਗਰੀ ਜੋ ਡਾਕਟਰੇਟ ਦੀ ਡਿਗਰੀ ਹੁੰਦੀ ਹੈ। ਉਸ ਤੋਂ ਬਾਅਦ ਦੇ ਵਿੱਚ ਅਗੇਨ ਉਹਨਾਂ ਨੇ ਲੰਡਨ ਸਕੂਲ ਆਫ ਇਕਨੋਮਿਕਸ ਦੇ ਵਿੱਚੋਂ DSc, ਜਿਹਨਾਂ ਨੂੰ ਡਾਕਟਰ ਆਫ ਸਾਇੰਸ ਕਿਹਾ ਜਾਂਦਾ ਹੈ, ਤੇ ਅਗੇਨ ਉਹਨਾਂ ਨੇ ਕੋਲੰਬੀਆ ਯੂਨੀਵਰਸਿਟੀ ਵਿੱਚੋਂ ਡਾਕਟਰ ਆਫ ਲਾਅ ਦੀ ਡਿਗਰੀ ਕੀਤੀ ਤੇ ਉਸਮਾਨੀਆ ਯੂਨੀਵਰਸਿਟੀ ਵਿੱਚੋਂ ਡਾਕਟਰ ਆਫ ਲਿਟਰੇਚਰ ਤੇ ਗ੍ਰੇਸ ਇਨ ਜੋ ਲੰਡਨ ਦੇ ਵਿੱਚ ਹੈ, ਉੱਥੋਂ ਉਹਨਾਂ ਨੇ ਬੈਰਿਸਟਰ ਐਟ ਲਾਅ ਦੀ ਕੁਆਲੀਫਿਕੇਸ਼ਨ ਕਰਕੇ ਉਹ ਜੋ ਲਾਇਰ ਇਨ ਲੰਡਨ, ਜਿਹੜੀ ਰਾਇਲ ਲੰਡਨ ਕੋਰਟ ਦੇ ਵਿੱਚ ਦੇ ਬਹੁਤ ਹੀ ਵੱਡੇ ਉਹ ਬੈਰਿਸਟਰ ਬਣੇ। ਜਿਸ ਤਰ੍ਹਾਂ ਮੈਂ ਪਿਛਲੇ ਪ੍ਰੋਗਰਾਮਾਂ ਵਿੱਚ ਹੀ ਦੱਸਦਾ ਹਾਂ ਤੇ ਵਾਂਸ ਅਗੇਨ ਮੈਂ ਕਹਿ ਰਿਹਾ ਹਾਂ ਕਿ ਬਾਬਾ ਸਾਹਿਬ ਦੇ ਵਿੱਚ ਬਹੁਤ ਸਾਰੀ ਕਾਬਲੀਅਤ ਸੀ ਤੇ ਜਿਸ ਸਕੂਲ ਦੇ ਵਿੱਚ, ਜਿਸ ਘਰ ਦੇ ਵਿੱਚ ਉਹ ਰਹੇ ਸੀ, ਉਹ ਮਹਾਰਾਸ਼ਟਰ ਦੀ ਗਵਰਨਮੈਂਟ ਨੇ ਉਸ ਘਰ ਨੂੰ ਇੱਕ ਮਿਊਜ਼ੀਅਮ ਬਣਾਉਣ ਦਾ ਇੱਕ ਬੀੜਾ ਚੁੱਕਿਆ ਹੋਇਆ ਹੈ। ਅਸੀਂ ਮਹਾਰਾਸ਼ਟਰ ਦੀ ਗਵਰਨਮੈਂਟ ਨੂੰ ਉਸ ਦੇ ਲਈ ਬਹੁਤ ਵਧਾਈ ਦਿੰਦੇ ਹਾਂ ਕਿ ਜਿੱਥੇ ਬਾਬਾ ਸਾਹਿਬ ਦੀ ਮੈਮਰੀ ਦੇ ਵਿੱਚ, ਬਾਬਾ ਸਾਹਿਬ ਦੀ ਯਾਦ ਦੇ ਵਿੱਚ ਉਹਨਾਂ ਨੇ ਉਸ ਪਲੇਸ ਨੂੰ ਹਿਸਟੋਰੀਕਲ ਪਲੇਸ ਬਣਾਉਣਾ ਹੈ। ਮੈਂ ਤੁਹਾਨੂੰ ਇਸ ਪਾਸੇ ਵੱਲ ਲਿਜਾ ਰਿਹਾ ਹਾਂ ਕਿ ਬਾਬਾ ਸਾਹਿਬ ਦੀਆਂ ਜੜ੍ਹਾਂ
ਬਿਲਕੁਲ ਭਾਰਤ ਦੀ ਧਰਤੀ ਦੇ ਨਾਲ ਜੁੜੀਆਂ ਹੋਈਆਂ ਸਨ। ਉਹ ਜਿਨ੍ਹਾਂ ਹਾਲਾਤਾਂ ਦੇ ਵਿੱਚੋਂ ਲੰਘ ਕੇ ਉਹ ਅਮਰੀਕਾ ਦੇ ਵਿੱਚ, ਜਰਮਨ ਦੇ ਵਿੱਚ, ਇੰਗਲੈਂਡ ਦੇ ਵਿੱਚ ਤੇ ਹੋਰ ਬਹੁਤ ਸਾਰੇ ਵਿਦੇਸ਼ੀ ਕੰਟਰੀਜ਼ ਦੇ ਵਿੱਚ ਆ ਕੇ ਉਹਨਾਂ ਨੇ ਆਪਣੇ ਆਪ ਨੂੰ ਐਜੂਕੇਟ ਕੀਤਾ। ਅਗਰ ਉਹ ਚਾਹੁੰਦੇ ਉਹ ਇੰਗਲੈਂਡ ਦੇ ਵਿੱਚ ਰਹਿ ਕੇ ਜਾਂ ਕਿਸੇ ਵੀ ਯੂਰਪ ਕੰਟਰੀ ਵਿੱਚ ਰਹਿ ਕੇ ਬਹੁਤ ਹੀ ਲਕਸ਼ਰੀਅਸ ਲਾਈਫ ਜਿਹੜੀ ਹਾਈਲੀ ਪੇਡ ਉਹ ਜੌਬ ਕਰ ਸਕਦੇ ਸੀ, ਪਰ ਉਹਨਾਂ ਨੇ ਉਹ ਨਹੀਂ ਕੀਤੀ। ਉਹਨਾਂ ਨੇ ਵਾਪਸ ਇੰਡੀਆ ਵਿੱਚ ਜਾ ਕੇ, ਭਾਰਤ ਵਿੱਚ ਜਾ ਕੇ ਉਹਨਾਂ ਨੇ ਭਾਰਤ ਦੀ ਸੇਵਾ ਕਰਨੀ ਚਾਹੀ। ਉਹ ਇੱਕ ਕਾਲਜ ਦੇ ਪ੍ਰਿੰਸੀਪਲ ਵੀ ਰਹੇ, ਟੀਚਰ ਵੀ ਰਹੇ, ਲੈਕਚਰਾਰ ਵੀ ਰਹੇ। ਉਹਨਾਂ ਨੇ ਮਿਨਿਸਟਰੀ ਦੇ ਵਿੱਚ ਵੀ ਆ ਕੇ ਪਾਰਲੀਮੈਂਟ ਹਾਊਸ ਦੇ ਮੈਂਬਰ ਵੀ ਰਹੇ। ਉਹਨਾਂ ਨੇ ਬਹੁਤ ਹੀ ਜਿੱਦ ਕੀਤੀ ਕਿ ਜਿਸ ਕਾਨੂੰਨ ਨੇ, ਜਿਸ ਸਮਾਜ ਨੇ ਇੱਕ ਗਰੀਬ ਜਨਤਾ ਦੇ ਨਾਲ ਧੱਕਾ ਕੀਤਾ ਹੈ ਜਾਂ ਕਰ ਰਹੇ ਹਨ, ਉਹ ਉਸ ਧੱਕੇ ਨੂੰ ਬਿਲਕੁਲ ਰੋਕ ਦੇਵੇਗਾ। ਉਹਨਾਂ ਦਾ ਇੱਕ ਸੈਲਫ ਕੌਨਫੀਡੈਂਸ ਸੀ ਕਿ ਮੈਂ ਇਸ ਚੀਜ਼ ਨੂੰ ਬਿਲਕੁਲ ਹਮੇਸ਼ਾ ਦੇ ਲਈ ਰੋਕ ਦੇਵਾਂਗਾ। ਉਹਨਾਂ ਨੇ ਕਿਸੇ ਦੇ ਵਿਰੁੱਧ ਕੋਈ ਮਾੜਾ ਲਫ਼ਜ਼ ਨਹੀਂ ਬੋਲਿਆ, ਕਿਸੇ ਦੇ ਵਿਰੁੱਧ ਕੁਝ ਨਹੀਂ ਲਿਖਿਆ। ਸਿਰਫ ਜੋ ਉਸ ਵੇਲੇ ਦੇ ਜੋ ਕਾਨੂੰਨ ਸਨ, ਜੋ ਉਸ ਵੇਲੇ ਇੱਕ ਜ਼ਿਆਦਤੀ ਹੋ ਰਹੀ ਸੀ ਲੋਕਾਂ ਨੂੰ, ਉਸ ਨੂੰ ਅਮੈਂਡ ਕਰਕੇ ਭਾਰਤ ਦਾ ਕੌਨਸਟੀਟਿਊਸ਼ਨ ਲਿਖਿਆ ਤੇ ਹਰ ਇੱਕ ਇਨਸਾਨ ਨੂੰ, ਚਾਹੇ ਕਿਸੇ ਵੀ ਜਾਤ, ਕਿਸੇ ਵੀ ਮਜ਼ਹਬ, ਕਿਸੇ ਵੀ ਸਟੇਟ ਦੇ ਵਿੱਚ ਜੰਮਿਆ ਹੋਵੇ, ਚਾਹੇ ਉਹ ਗਰੀਬ ਮਾਂ-ਬਾਪ ਦਾ ਮਾਂ ਦੀ ਔਲਾਦ ਹੋਵੇ ਜਾਂ ਫਿਰ ਉਹ ਅਮੀਰ ਦੀ ਹੋਵੇ, ਉਹਨਾਂ ਸਾਰਿਆਂ ਨੂੰ ਇਕੁਅਲ ਓਪਰਚੁਨਿਟੀਜ਼ ਦਿੱਤੀਆਂ। ਹਰ ਇੱਕ ਇਨਸਾਨ ਨੂੰ ਕਿਸੇ ਵੀ ਜੌਬ, ਕਿਸੇ ਵੀ ਪੋਸਟ ਦੇ ਲਈ ਅਪਲਾਈ ਕਰਨ ਦੇ ਲਈ ਉਹਨਾਂ ਨੇ ਇਹ ਇੱਕ ਓਪਰਚੁਨਿਟੀ ਦਿੱਤੀ। ਜਿਸ ਤਰ੍ਹਾਂ ਤਾਸ਼ਾ ਨੇ ਦੱਸਿਆ ਸੀ ਕਿ ਉਹਨਾਂ ਨੇ ਲੇਡੀਜ਼ ਨੂੰ ਸਭ ਤੋਂ ਜ਼ਿਆਦਾ ਹੱਕ ਦਿੱਤਾ ਕਿ ਲੇਡੀਜ਼ ਸਕੂਲ ਦੇ ਵਿੱਚ ਜਾ ਕੇ ਪੜ੍ਹ ਸਕਦੇ ਨੇ। ਅੱਜ ਉਹ ਹੱਕ ਵਰਲਡ ਵਾਈਡ ਪੂਰੀ ਦੁਨੀਆ ਦੇ ਲੋਕ ਇਸ ਚੀਜ਼ ਨੂੰ ਮੰਨ ਰਹੇ ਹਨ ਤੇ ਨਾਲ ਹੀ ਉਹਨਾਂ ਨੇ ਜੋ ਵੋਟ ਪਾਉਣ ਦਾ ਹੱਕ ਦਿੱਤਾ। ਜਿਸ ਤਰ੍ਹਾਂ ਅੱਜ ਅਸੀਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਗੱਲ ਕਰਦੇ ਹਾਂ ਕਿ ਉਹ ਇੱਕ ਚਾਹ ਬਣਾਉਣ ਵਾਲੇ ਤੇ ਭਾਂਡੇ ਧੋਣ ਵਾਲੀ ਲੇਡੀ ਦੇ ਸੁਪੁੱਤਰ ਸਨ। ਅਸੀਂ ਉਹਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦੇ ਹਾਂ ਕਿ ਉਹ ਇਸ ਵੇਲੇ ਪ੍ਰਾਈਮ ਮਿਨਿਸਟਰ ਦੀ ਪੋਸਟ ਤੇ ਉਹ ਇੰਡੀਆ ਨੂੰ ਰੂਲ ਕਰ ਰਹੇ ਹਨ। ਪਰ ਜਰਾ ਸੋਚੋ ਕਿ ਅਗਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਇੱਕ ਵੋਟ ਦਾ ਹੱਕ ਨਾ ਦੇ ਕੇ ਜਾਂਦੇ, ਅਗਰ ਬਾਬਾ ਸਾਹਿਬ ਇਹ ਇੱਕ ਇਹੋ ਜਿਹੀ ਚੋਣ ਪ੍ਰਣਾਲੀ ਕਿ ਤੁਸੀਂ ਆਪਣੇ ਮਿਨਿਸਟਰ ਚੂਜ਼ ਕਰ ਸਕਦੇ ਹੋ, ਉਸ ਤੋਂ ਬਾਅਦ ਤੁਸੀਂ ਪ੍ਰਾਈਮ ਮਿਨਿਸਟਰ ਚੂਜ਼ ਕਰ ਸਕਦੇ ਹੋ, ਤੇ ਅੱਜ ਉਹ ਸ਼੍ਰੀਮਾਨ ਨਰਿੰਦਰ ਮੋਦੀ ਜੀ ਅੱਜ ਉਹ ਪ੍ਰਧਾਨ ਮੰਤਰੀ ਨਾ ਹੁੰਦੇ, ਉਹੀ ਗਰੀਬੀ ਲਾਈਨ ਦੇ ਵਿੱਚ ਹੀ ਰਹਿੰਦੇ ਹੁੰਦੇ, ਗਰੀਬ ਪਰਿਵਾਰਾਂ ਵਿੱਚ ਹੀ ਰਹਿੰਦੇ ਹੁੰਦੇ। ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀਆਂ ਹੀ ਦੇਣਾ ਹਨ ਕਿ ਜਦੋਂ ਕਹਿੰਦੇ ਨੇ ਕਿ 5 ਸਾਲ ਦੇ ਵਿੱਚ ਇਲੈਕਸ਼ਨ ਹੁੰਦੀ ਹੈ, 5 ਸਾਲ ਦੇ ਵਿੱਚ ਤੁਸੀਂ ਆਪਣੇ ਲੀਡਰ, ਆਪਣੇ ਨੇਤਾ ਨੂੰ ਚੁਣ ਸਕਦੇ ਹੋ, ਪ੍ਰੈਜ਼ੀਡੈਂਟ ਨੂੰ ਚੁਣ ਸਕਦੇ ਹੋ, ਪ੍ਰਾਈਮ ਮਿਨਿਸਟਰ ਨੂੰ ਚੁਣ ਸਕਦੇ ਹੋ, ਆਪਣੇ ਲੋਕਲ ਮਿਨਿਸਟਰ ਜਾਂ MLA, ਮੈਂਬਰ ਆਫ ਲੈਜਿਸਲੇਟਿਵ ਅਸੈਂਬਲੀ, ਹਰ ਇੱਕ ਨੂੰ ਚੁਣ ਸਕਦੇ ਹੋ ਆਪਣੀ ਸੋਚ ਦੇ ਮੁਤਾਬਕ। ਪੰਚਾਇਤ ਦੀਆਂ ਚੋਣਾਂ ਹੁੰਦੀਆਂ ਹਨ, ਹਰ ਇੱਕ ਬੰਦਾ ਆਪਣੇ ਲੀਡਰ ਨੂੰ ਆਪ ਚੁਣ ਸਕਦਾ ਹੈ। ਇਹ ਕਿਹੋ ਜਿਹੀ ਇੱਕ ਬਾਬਾ ਸਾਹਿਬ ਦੀ ਇੱਕ ਸੋਚ ਸੀ ਕਿ ਤੁਸੀਂ ਜੋ ਜੱਦੀ ਇਜਾਜ਼ਤ ਚੱਲੀ ਆਉਂਦੀ ਸੀ ਕਿ ਇਹ ਰਾਜੇ ਹਨ ਜਾਂ ਇਹਨਾਂ ਦਾ ਰਾਜ ਹਮੇਸ਼ਾ ਹੀ ਰਹਿਣਾ ਹੈ, ਉਸ ਨੂੰ ਬਦਲ ਕੇ ਇੱਕਦਮ ਉਹ ਕਰਤਾ ਕਿ ਲੋਕਤੰਤਰ ਜਿਸ ਨੂੰ ਕਿਹਾ ਜਾਂਦਾ ਕਿ ਲੋਕਾਂ ਦਾ ਆਪਣਾ ਰਾਜ, ਲੋਕੀ ਜਿਸ ਲੀਡਰ ਨੂੰ ਵੀ ਚਾਹਣ ਚੁਣਨਾ ਉਸ ਨੂੰ ਚੁਣ ਸਕਦੇ। ਤਾਸ਼ਾ ਇਸ ਬਾਰੇ ਕੀ ਕਹਿਣਾ? ਤਾਸ਼ਾ ਜੀ। Yes, I think it's easy to take granted sometimes for the change that Dr. Ambedkar made for us as Indians. When Dr. Ambedkar was a child, he suffered from the injustices that India posed. When he was at school, he was separated from his classmates and he was told to sit at the back of the classroom away from everybody else. He wasn't given the advantages that the other children were given. He was told to drink from a different fountain. He was told to eat and sit in different areas to the rest of his counterparts and peers. Even though he experienced such atrocities as a child, Dr. Ambedkar grew up to be a very, very educated individual. We know that he did PhDs, he did undergraduates. As if we've done one degree, we know how difficult it is. But Dr. Ambedkar did numerous degrees, and not only did he study in India, but he studied around the world as well, in America, in England, in Colombia. He studied here in London too. In one of the he did his bar in at Gray's Inn. He was eventually awarded one of the highest awards in India that could be given to man. Like I said at the start, that we take for granted things we see as
basics in society, for example, education. But as history tells us, Dr. Ambedkar did go through a great deal just to help the future generations of India. He went around the world and studied. He could have quite easily stayed outside of India, stayed away from the country who taught him what injustice was. But he educated himself to such a high degree that he went back to India with the confidence and with the strength to change India as we had always known it. He created one of the country's most important documents, and if not the most important document. Yes, of course. Hello. Hello. Sanjhi, hello, Punjabi ji. ਹਾਂਜੀ ਭੈਣ ਜੈ ਗੁਰਦੇਵ ਜੈ ਭੀਮ ਭੈਣ ਜੀ, ਤੁਹਾਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਜਨਮ ਦੀ ਲੱਖ ਲੱਖ ਵਧਾਈ ਹੋਵੇ। ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਲਾਈਵ ਔਨ ਦਾ 에ਅਰ ਹੋ। ਹਾਂਜੀ, ਮੈਂ ਵੀ ਵਧਾਈਆਂ ਦੇਣੀਆਂ ਚਾਹੁੰਦੀ ਹਾਂ ਸਾਰੇ ਜਗਤ ਨੂੰ, ਬਹੁਤ ਬਹੁਤ ਲੱਖ ਲੱਖ ਵਧਾਈ ਡਾਕਟਰ ਅੰਬੇਡਕਰ ਦੇ ਜਨਮ ਦਿਨ ਦੀ। ਸਭ ਨੂੰ ਵਧਾਈ ਬਹੁਤ ਬਹੁਤ, ਮੇਰੀ ਵੱਲੋਂ ਆਸ਼ਾ ਨੂੰ, ਤੁਹਾਨੂੰ ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਤੁਹਾਡਾ। ਜਿੱਦਾਂ ਹੀ ਤੁਹਾਨੂੰ ਤਰੱਕੀਆਂ ਬਖਸ਼ੇ, ਹਿੰਮਤ ਦੇਵੇ ਪਰਮਾਤਮਾ, ਬਹੁਤ ਬਹੁਤ ਥੈਂਕ ਯੂ ਜੀ। ਡਾਕਟਰ ਅੰਬੇਡਕਰ ਭੀਮਰਾਓ ਨੂੰ ਤੇ ਆਪਣੇ ਲਈ ਕੁਛ ਨਹੀਂ ਬਣਾਇਆ, ਸਾਡੇ ਲਈ ਬਹੁਤ ਕੁਛ ਕਰਕੇ ਗਏ ਆ। ਬਿਲਕੁਲ ਜੀ, ਬਿਲਕੁਲ ਜੀ। ਆਪਣਾ ਤਾਂ ਕਦੇ ਕਹਿੰਦੇ ਧੰਨ ਭੀਮਾ ਧੰਨ ਤੇਰੀ ਧੰਨ ਦੀ ਕਮਾਈ ਵੇ, ਆਪਣੀ ਗਵਾ ਕੇ ਤੂੰ ਤਾਂ ਲੱਖਾਂ ਦੀ ਬਣਾਈ ਵੇ। ਹਾਂ, ਆਪਣਾ ਕੁਛ ਨਹੀਂ ਬਣਾਇਆ, ਆਪਣੇ ਤਾਂ ਬੱਚੇ ਵੀ ਨਹੀਂ ਦੇਖੇ ਉਹਨੇ, ਕੌਮ ਦਾ ਸੋਚਿਆ, ਕੌਮ ਲਈ ਬਹੁਤ ਕੁਝ ਬਣਾ ਕੇ ਗਏ ਆ। ਬਿਲਕੁਲ ਜੀ, ਬਿਲਕੁਲ। ਥੈਂਕ ਯੂ ਭੈਣ ਜੀ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜਿਨ੍ਹਾਂ ਨੇ ਸਿਰਫ ਇੱਕ ਸਮਾਜ ਦੀ ਗੱਲ ਨਹੀਂ ਕੀਤੀ, ਉਹਨਾਂ ਨੇ ਇਨਸਾਨੀਅਤ ਦੀ ਗੱਲ ਕੀਤੀ। ਰਿਗਾਰਡਲੈਸ ਆਫ ਕੋਈ ਕਿਸ ਧਰਮ ਦੇ ਵਿੱਚ, ਕਿਸ ਪਿੰਡ ਦੇ ਵਿੱਚ, ਕਿਸ ਸ਼ਹਿਰ ਦੇ ਵਿੱਚ ਜੰਮਿਆ ਹੈ, ਉਹਨਾਂ ਨੇ ਹਰ ਇੱਕ ਜਗ੍ਹਾ ਤੇ ਜਾ ਕੇ ਇਕੁਅਲ ਓਪਰਚੁਨਿਟੀ ਤੇ ਬਰਾਬਰ ਦੇ ਹੱਕ ਤੇ ਬਰਾਬਰਤਾ ਦੀ ਗੱਲ ਕੀਤੀ। ਉਹਨਾਂ ਨੇ ਹਰ ਇੱਕ ਗਰੀਬ ਪਰਿਵਾਰ ਵਿੱਚ ਜੰਮੇ ਬੱਚੇ ਨੂੰ ਪੜ੍ਹਨ ਦਾ ਹੱਕ ਲੈ ਕੇ ਦਿੱਤਾ, ਵੋਟ ਪਾਉਣ ਦਾ ਹੱਕ ਲੈ ਕੇ ਦਿੱਤਾ। ਕੋਈ ਵੀ ਆਪਣੀ ਜੌਬ, ਆਪਣੀ ਕੁਆਲੀਫਿਕੇਸ਼ਨ ਦੇ ਮੁਤਾਬਕ ਆਪਣੀ ਉਹ ਜੌਬ ਕਰ ਸਕੇ। ਇੱਥੋਂ ਤੱਕ ਉਹ ਅਗਰ ਉਹ ਗਵਰਨਮੈਂਟ ਦੇ ਵਿੱਚ ਜਾ ਕੇ ਕੋਈ ਮੈਂਬਰ ਆਫ ਪਾਰਲੀਮੈਂਟ ਬਣਨਾ ਚਾਹੁੰਦਾ ਹੈ, ਜਾਂ ਫਿਰ ਉਹ ਕਿਸੇ ਹਾਈ ਐਜੂਕੇਸ਼ਨ ਹਾਸਲ ਕਰਕੇ ਕਿਸੇ ਹਾਈ ਅਹੁਦੇ 'ਤੇ ਕੋਈ ਜੌਬ ਕਰਨਾ ਚਾਹੁੰਦਾ ਹੈ, ਉਹ ਕਰ ਸਕਦਾ ਹੈ ਆਪਣੀ ਐਜੂਕੇਸ਼ਨ ਦੇ ਮੁਤਾਬਕ। ਜਿਸ ਤਰ੍ਹਾਂ ਮੈਂ ਪ੍ਰਧਾਨ ਮੰਤਰੀ ਸ਼੍ਰੀਮਾਨ ਨਰਿੰਦਰ ਮੋਦੀ ਜੀ ਦੀ ਗੱਲ ਕਰਕੇ ਹਟਿਆ ਕਿ ਪ੍ਰਧਾਨ ਮੰਤਰੀ ਸ਼੍ਰੀ ਮੋਦੀ ਜੀ ਵੀ ਉਹ ਕਹਿੰਦੇ ਨੇ ਕਿ ਜਿਸ ਤਰ੍ਹਾਂ ਉਹ ਆਪੇ ਆਪਣੇ ਮੂੰਹੋਂ ਦੱਸਦੇ ਨੇ ਕਿ ਉਹ ਟ੍ਰੇਨ ਦੇ ਵਿੱਚ ਚਾਹ ਵੇਚਦੇ ਸੀ, ਪਰ ਅੱਜ ਉਹ ਚਾਹ ਵੇਚਣ ਤੋਂ ਲੈ ਕੇ ਪ੍ਰਾਈਮ ਮਿਨਿਸਟਰ ਤੱਕ ਪਹੁੰਚਣਾ, ਉਹ ਅਗਰ ਉਹਨਾਂ ਨੂੰ ਹੱਕ ਨਾ ਹੁੰਦੇ ਤਾਂ ਸ਼ਾਇਦ ਉਹ ਉਸ ਸਟੇਜ 'ਤੇ ਨਾ ਪਹੁੰਚ ਸਕਦੇ। ਅਸੀਂ ਬਾਬਾ ਸਾਹਿਬ ਨੂੰ, ਉਹਨਾਂ ਦੇ ਕੁਰਬਾਨੀਆਂ ਦੇ, ਉਹਨਾਂ ਨੇ ਜਿਨ੍ਹਾਂ ਮੁਸ਼ਕਲਾਂ ਦੇ ਵਿੱਚੋਂ ਲੰਘ ਕੇ ਸਾਨੂੰ ਬਰਾਬਰਤਾ ਲੈ ਕੇ ਦਿੱਤੀ, ਹਰ ਇੱਕ ਇਨਸਾਨ ਨੂੰ ਬਰਾਬਰਤਾ ਲੈ ਕੇ ਦਿੱਤੀ, ਅਸੀਂ ਉਹਨਾਂ ਕਰਕੇ ਹੀ ਅੱਜ ਸਮੁੱਚਾ ਭਾਰਤ ਹੀ ਨਹੀਂ, ਪੂਰੀ ਦੁਨੀਆ ਉਹਨਾਂ ਨੂੰ ਚੁੱਕ ਕੇ ਸਲੂਟ ਕਰਦੀ ਹੈ। ਆਓ ਆਪਾਂ ਬਾਬਾ ਸਾਹਿਬ ਜੀ ਦੀ ਜੀਵਨੀ ਤੇ ਇੱਕ ਗੀਤ ਸੁਣਦੇ ਹਾਂ। ਉਸ ਗੀਤ ਤੋਂ ਬਾਅਦ ਆਪਾਂ ਇਸ ਤਰ੍ਹਾਂ ਪ੍ਰੋਗਰਾਮ ਕੈਰੀ ਔਨ ਕਰਾਂਗੇ ਜੀ। ਥੈਂਕ ਯੂ ਜੀ।
रजनी की आवाज़ दे विच गाया गया गीत बिल्कुल सही लगता है कि बाबा साहब डॉक्टर अंबेडकर सब तो पहले इंडियन सन जिन्हों ने डॉक्टरेट दी इकनॉमिक्स डिग्री की। उन्होंने प्रॉब्लम ऑफ रूपीस की गल की। उन्होंने देश की इकोनॉमी नू या एग्रीकल्चर नू या इंडस्ट्रियलाइजेशन नू किस तरह अगे लेके जाना है, जिंदगी में किस तरह प्रोग्रेस करनी है या देश ने कितना प्रोग्रेस करनी है, उन्होंने सारिया चीज़ों का सोल्यूशन प्रॉब्लम ऑफ रूपीस के विच उन्होंने बहुत सारे सुझाव दिते। उतों की गवर्नमेंट उतों के लीडर अगर अज भी सही तरीके दे नाल उस कॉन्स्टिट्यूशन नू फॉलो करते रहन तो मेरा ख्याल है कि भारत एक ना एक दिन वो इंडिया दे द बेस्ट नोन कंट्री बन सकता है। बाबा साहब डॉक्टर अंबेडकर दी देना उत्ते जो भी असी श्रद्धांजलियां भेंट करते हाँ, जो भी दोस्त मित्र भैन भरा टैक्स मैसेज करके या फोन मैसेज करके मैसेज दे रहे हैं, सवेर तो लैके बहुत सारे मैसेज आ रहे हैं, ਵਧਾਈਆਂ आ रही हैं सारे पासों तो, पर लॉकडाउन होने करके उन्होंने जन्मदिन असी नहीं मनाया किते भी बाहर जाके, पर फिर भी लोगों के अंदर उत्साह बहुत ज़्यादा है। एक कॉल लेने। हेलो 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 जी, जय गुरुदेव जी, मैं चमलाल मदार बोल रहा मदार साहब जी, तुसी लाइव ऑन द हो। जय गुरुदेव, जय भीम, धन गुरुदेव। थैंक यू जी, आओ जी। जय गुरुदेव, जय भीम, जय भारत। थैंक यू जी। कैन आई स्पीक इन इंग्लिश? हाँ जी, हाँ जी, व्हाई नॉट। Okay. I take this opportunity to thank Kanshi TV, especially Pupinder, who is doing a very great show today on a special day for the humanity, which is especially for the downtrodden communities of India. On this day, the 14th of April 1891, Baba Sahib Dr. B.R. Ambedkar was born in Maharashtra, India, in the poorest of poor communities of Indian society. Yeah. Today, all Indians are celebrating Baba Sahib Bhimrao Ambedkar's 129th birth anniversary. And I wish to congratulate all in the world on this special day to celebrate his birth anniversary, because Baba Sahib Ji was the chief architect of the Constitution of Independent India, who has given each and every one of Indians all equal rights, especially the women of India. Because women of India, they were deprived of all rights before him. And through this date, he has given right to educate and own property and freedom of speech. Above all the rights were given to each and every one of us to profess our religion according to our faith. I would like to thank Kanshi TV team for spreading the mission of Baba Sahib Dr. Bhimrao Ambedkar ji, as well as Shri Ravidass ji Maharaj, Sadhguru Kabir ji Maharaj, Balmiki ji Maharaj. It is very good to remember that Baba Sahib Ji was the first finance minister of free India, and also the perfectly introduced banking system and how to use monetary policy in Indian rupee, especially in comparable to US dollar. And we are very proud that Baba Sahib Dr. B.R. Ambedkar Ji was the only most educated person in that time, and who has constituted the Constitution of India to the best of his ability to give each and every poor people, rich people of any faith, any religion, all equal rights. And if we want to pay our tribute and respect and to his ideology, we must use the right to vote properly, and to be able to lead the country in political system, we need to unite fraternity and unite in our goal to obtain our aims in the political system of India.
And I would also like to appeal all and everyone. We are going through a very, very poor, very, very bad pandemic of coronavirus, and we must follow government's ideology and instructions not to go out, stay at home, wash your hands, and keep healthy and save lives, and also help save NHS. As थैंक यू मडार साहब जी, जो ऑफ द लाइन मेरा ख्याल चले गया, डिस्कनेक्ट हो गया। ये सन चमलाल मडार जी, जनरल सैकटरी ऑफ श्री गुरु रविदास सभा न्यूहैम लंदन तो। थैंक यू वेरी मच मडार साहब जी, तुसी इंग्लिश ਦੇ ਵਿੱਚ ਯੰਗ ਜਨਰੇਸ਼ਨ ਨੂੰ ਮੈਸੇਜ ਦਿੱਤਾ, ਪਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜੋ ਯੂਰਪ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਜਿੱਥੋਂ ਤੱਕ ਸਾਡੀ ਆਵਾਜ਼ ਪਹੁੰਚ ਰਹੀ ਹੈ, ਵੀ ਆਰ ਆਲ ਇੰਡੀਅਨ, ਆਲ ਪੰਜਾਬੀਜ਼, ਆਲ ਸਾਰੇ ਅਸੀਂ ਵੱਖ-ਵੱਖ ਦੇਸ਼ਾਂ ਦੇ ਵਿੱਚ ਰਹਿ ਕੇ, ਵੱਖ-ਵੱਖ ਬੋਲੀਆਂ ਦੇ ਵਿੱਚ ਅਸੀਂ ਕੰਟਰੀਜ਼ ਵਿੱਚ ਰਹਿ ਕੇ ਅਸੀਂ ਬਾਬਾ ਸਾਹਿਬ ਜੀ ਨੂੰ ਉਹਨਾਂ ਦਾ ਟ੍ਰਿਬਿਊਟ ਪੇ ਕਰ ਰਹੇ ਹਾਂ। ਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਬਾਬਾ ਸਾਹਿਬ ਜੀ ਦੇ ਜੋ ਫਾਦਰ ਸਨ ਉਹ ਇੱਕ ਰਿਟਾਇਰਡ ਮਿਲਟਰੀ ਆਫੀਸਰ ਸਨ, ਸੂਬੇਦਾਰ ਰਾਮਜੀ ਦਾਸ, ਤੇ ਉਹਨਾਂ ਦੀ ਮਾਤਾ ਜੀ ਭੀਮਾ ਬਾਈ, ਜਿਨ੍ਹਾਂ ਨੇ ਬਹੁਤ ਹੀ ਕੋਸ਼ਿਸ਼ ਕੀਤੀ, ਜਦੋਂ ਜਿੱਦ ਕੀਤੀ ਕਿ ਉਹਨਾਂ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਤੇ ਉਹਨਾਂ ਦੇ ਹੋਰ ਜਿੰਨੇ ਫੈਮਿਲੀ ਦੇ ਬੱਚੇ ਸਨ ਉਹਨਾਂ ਸਾਰਿਆਂ ਨੂੰ ਪੜ੍ਹਾਉਣ ਤੇ ਜ਼ੋਰ ਲਾਇਆ। ਮੋਰ ਇੰਪੋਰਟੈਂਟਲੀ, ਜਿਸ ਤਰ੍ਹਾਂ ਮਡਾਰ ਸਾਹਿਬ ਜੀ ਕਹਿ ਗਏ ਨਾ ਕਿ ਲੇਡੀਜ਼ ਨੂੰ ਹੱਕ ਲੈ ਕੇ ਦਿੱਤੇ ਕਿ ਉਹਨਾਂ ਨੂੰ ਵੀ ਸਕੂਲ ਵਿੱਚ ਜਾ ਕੇ ਪੜ੍ਹਨਾ ਚਾਹੀਦਾ ਹੈ, ਉਹਨਾਂ ਨੂੰ ਵੀ ਜੌਬ ਕਰਨੀ ਚਾਹੀਦੀ ਹੈ, ਤੇ ਉਹਨਾਂ ਨੇ ਜੋ ਸ਼ਿਫਟ ਕਰਵਾਈ ਜਾਂਦੀ ਸੀ ਲੇਬਰ ਦੇ ਕੋਲੋਂ 14 ਘੰਟੇ ਜਾਂ 16 ਘੰਟੇ ਦਾ ਕੰਮ ਕਰਵਾਇਆ ਜਾਂਦਾ ਸੀ, ਬਾਬਾ ਸਾਹਿਬ ਜੀ ਨੇ ਰਿਸਟ੍ਰਿਕਟ ਕਰਕੇ ਉਹ 8 ਘੰਟੇ ਦੇ ਵਰਕਿੰਗ ਆਵਰ ਬਣਾਏ ਸੀ। ਉਹ ਹਰ ਇੱਕ ਆਦਮੀ ਲਈ ਸੀ। ਜਿਸ ਤਰ੍ਹਾਂ ਮੈਂ ਪਹਿਲਾਂ ਕਹਿ ਗਿਆ ਸੀ ਕਿ ਬਾਬਾ ਸਾਹਿਬ ਜੀ ਨੇ ਜੋ ਹੱਕ ਲੈ ਕੇ ਦਿੱਤੇ ਉਹ ਸਾਰਿਆਂ ਨੂੰ ਲੈ ਕੇ ਦਿੱਤੇ ਆ, ਪੂਰੇ ਭਾਰਤੀਆਂ ਨੂੰ ਲੈ ਕੇ ਦਿੱਤੇ ਆ, ਚਾਹੇ ਉਹ ਕਿਸੇ ਵੀ ਪਰਿਵਾਰ, ਕਿਸੇ ਵੀ ਜਾਤ, ਕਿਸੇ ਵੀ ਮਜ਼ਹਬ ਵਿੱਚ ਹੋਣ, ਕਿ 8 ਘੰਟੇ ਤੁਸੀਂ ਜੌਬ ਕਰਨੀ ਆ, ਤੁਸੀਂ ਵੋਟ ਪਾ ਸਕਦੇ ਹੋ, ਤੁਸੀਂ ਐਜੂਕੇਟ ਕਰ ਸਕਦੇ ਹੋ ਆਪਣੇ ਆਪ ਨੂੰ, ਤੁਸੀਂ ਕਿਸੇ ਵੀ ਜਗ੍ਹਾ 'ਤੇ ਜਾ ਕੇ ਜ਼ਮੀਨ ਜਾਇਦਾਦ ਖਰੀਦ ਸਕਦੇ ਹੋ, ਲੇਡੀਜ਼ ਬਾਹਰ ਜਾ ਕੇ ਕੰਮ ਕਰ ਸਕਦੀਆਂ ਹਨ। ਤੇ ਉਹਨਾਂ ਨੇ ਕਿਹਾ ਸੀ ਕਿ ਲਾਈਫ ਸ਼ੁੱਡ ਬੀ ਗ੍ਰੇਟਰ ਰਾਦਰ ਦੈਨ ਲੌਂਗਰ। ਉਹਨਾਂ ਨੇ ਜਿਸ ਤਰ੍ਹਾਂ ਅਸੀਂ ਦੁਆਵਾਂ ਕਰਦੇ ਹਾਂ ਕਿ ਤੇਰੀ ਉਮਰ ਲੰਬੀ ਹੋਵੇ, ਉਹਨਾਂ ਨੇ ਕਿਹਾ ਸੀ ਜ਼ਿੰਦਗੀ ਭਾਵੇਂ ਛੋਟੀ ਹੀ ਹੋਵੇ ਪਰ ਜ਼ਿੰਦਗੀ ਦੇ ਕੀਤੇ ਹੋਏ ਕੰਮ ਬਹੁਤ ਹੀ ਮਜ਼ਬੂਤ ਅਤੇ ਇਹੋ ਜਿਹੇ ਹੋਣੇ ਚਾਹੀਦੇ ਹੈ ਜਿਨ੍ਹਾਂ ਨੂੰ ਕੋਈ ਦੁਨੀਆ ਕਦੇ ਵੀ ਨਾ ਬਦਲ ਸਕੇ। ਉਹ ਸਨ ਬਾਬਾ ਸਾਹਿਬ ਡਾਕਟਰ ਅੰਬੇਡਕਰ, ਜਿਨ੍ਹਾਂ ਨੇ ਆਪਣੀ 1956 ਦੇ ਵਿੱਚ ਉਹ ਦੁਨੀਆ ਨੂੰ ਛੱਡ ਕੇ ਚਲੇ ਗਏ ਸਨ 6 ਦਸੰਬਰ ਨੂੰ, ਪਰ ਉਹਨਾਂ ਨੇ ਤਕਰੀਬਨ ਅਬਾਊਟ 61 ਈਅਰ ਦੀ ਉਮਰ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਕੰਮ ਇਹੋ ਜਿਹੇ ਕਰਕੇ ਦਿਖਾਏ। ਸ਼ਾਇਦ ਹੀ ਕੋਈ ਭਾਰਤ ਦਾ ਲੀਡਰ, ਸ਼ਾਇਦ ਹੀ ਕੋਈ ਭਾਰਤ ਦੀ ਧਰਤੀ ਤੇ ਹੀ ਨਹੀਂ, ਪੂਰੇ ਇੰਟਰਨੈਸ਼ਨਲੀ ਕਿਸੇ ਵੀ ਪਿੰਡ, ਕਿਸੇ ਵੀ ਸ਼ਹਿਰ ਦੇ ਵਿੱਚ ਕੋਈ ਇਹੋ ਜਿਹਾ ਜੰਮਿਆ ਜਿਹਦਾ ਕੋਈ ਇਹੋ ਜਿਹੀਆਂ ਚੇਂਜਸ ਨਹੀਂ ਕਰ ਸਕਦਾ ਜੋ ਬਾਬਾ ਸਾਹਿਬ ਜੀ ਨੇ ਕਰਕੇ ਦਿਖਾਈਆਂ। ਉਹਨਾਂ ਨੇ ਇੱਕ ਹੋਕਾ ਦਿੱਤਾ ਕਿ ਐਜੂਕੇਟ, ਐਜੀਟੇਟ ਐਂਡ ਆਰਗੇਨਾਈਜ਼। ਇਹ ਕੋਲ ਲੈਂਦੇ ਆ। ਹੈਲੋ, ਕੋਲ ਡਿਸਕਨੈਕਟ ਹੋ ਗਈ। ਤਾਸ਼ਾ ਜੀ, ਬਾਬਾ ਸਾਹਿਬ ਜੀ ਨੇ ਜੋ ਡਾਕਟਰੇਟ ਦੀ ਡਿਗਰੀ ਕੀਤੀ ਸੀ DSc, ਦ ਪ੍ਰੋਬਲਮ ਆਫ ਦ ਰੂਪੀਜ਼ ਐਂਡ ਇਟਸ ਓਰੀਜਨ ਐਂਡ ਸੋਲਿਊਸ਼ਨ ਦੇ ਬਾਰੇ ਵਿੱਚ ਜੋ ਉਹਨੇ ਗੱਲ ਕੀਤੀ ਸੀ ਕਿ ਤੁਸੀਂ ਜਿਸ ਤਰ੍ਹਾਂ ਆਪਾਂ ਗੋਲਡ ਐਂਡ ਸਿਲਵਰ ਲੈ ਕੇ ਇੰਟਰਨੈਸ਼ਨਲ ਇਕੋਨਮੀ ਦੇ ਵਿੱਚੋਂ ਬੋਰਵਿੰਗ ਕਰਦੇ ਹਾਂ, ਇੱਧਰ ਉੱਧਰ ਟ੍ਰੇਡ ਕਰਦੇ ਹਾਂ, ਉਹ ਸਿਰਫ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਹੀ ਇੱਕ ਨੌਲੇਜ ਸੀ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਹੀ ਆਈਡੀਆ ਸੀ। ਅੱਜ ਸਾਰੀ ਕੰਟਰੀਜ਼, ਐਵਰੀ ਇਨ ਈਚ ਕੰਟਰੀ ਆਰ ਟ੍ਰੇਡਿੰਗ ਵਿਦ ਈਚ ਅਦਰ, ਗੋਲਡ ਦੇ ਹਿਸਾਬ ਦੇ ਨਾਲ ਜਾਂ ਜੋ ਉਹਨਾਂ ਦਾ ਸਿਲਵਰ ਹੁੰਦਾ ਹੈ, ਜਾਂ ਉੱਥੋਂ ਉਹਨਾਂ ਦੀ ਇਕੋਨਮੀ ਹੁੰਦੀ ਹੈ, ਉਸ ਨੂੰ ਇੰਟਰਨੈਸ਼ਨਲੀ ਕਿਸ ਤਰ੍ਹਾਂ ਅਸੀਂ ਟ੍ਰੇਡ ਕਰਦੇ ਹਾਂ ਇੱਕ ਦੂਸਰੇ ਨਾਲ। ਤਾਸ਼ਾ ਜੀ। Yes, even though Dr. Ambedkar was quite young, you would say, when he did die, he studied so much throughout his life, and I just want to read out some of the places where he studied. He studied at the Bombay University, Columbia University. He studied here in London at the London School of Economics. He also did his Doctorate of Science here in London, where he wrote a thesis entitled The Problem of the Rupee, Its Origin and Solution, and he wrote that in 1923. ਹੈਲੋ, ਜੈ ਗੁਰਦੇਵ, ਜੈ ਭੀਮ ਜੀ। ਜੈ ਭੀਮ ਜੀ। ਕੌਣ ਤੇ ਕਿੱਥੋਂ ਬੋਲ ਰਹੇ ਜੀ? ਹਾਂਜੀ, ਮੈਂ ਬੁਲਵਹੰਪਟਨ ਤੋਂ ਬੋਲਦੀ, ਸੱਤਿਆ ਰੱਤੂ ਬੋਲਦੀ ਹਾਂ। ਹਾਂਜੀ ਭੈਣ ਜੀ, ਸੱਤਿਆ ਜੀ, ਤੁਸੀਂ ਲਾਈਵ ਆਉਂਦੇ ਰਹੋ। ਅੱਜ ਭੀਮ ਜੀ ਦੇ ਜਨਮ ਦਿਨ ਤੇ ਅੱਜ ਵਧਾਈਆਂ ਦਿੰਦੀ ਹਾਂ। ਬਾਬਾ ਸਾਹਿਬ ਦਾ ਜਨਮ ਦਿਨ ਆ ਜੀ, ਤੁਹਾਨੂੰ ਸਾਡੇ ਲਈ ਬਹੁਤ ਵੱਡਾ ਦਿਨ ਆ ਜੀ, ਤੇ ਮੈਂ ਸਾਰਿਆਂ ਨੂੰ ਵਧਾਈਆਂ ਦਿੰਦੀ ਹਾਂ, ਤੁਹਾਨੂੰ ਵੀ।
ਤੇ ਮੈਂ ਇੱਕ ਕਵਿਤਾ ਬੋਲਾਂ? ਬੋਲ ਦਿਓ ਜੀ, ਬੋਲ ਦਿਓ। ਹਾਂਜੀ ਹਾਂਜੀ। ਬਾਰੇ ਭੀਮ ਰਾਓ ਦੇ ਜਾਈਏ, ਆਵੋ ਗੁਣ ਉਸ ਦੇ ਗਾਈਏ, ਦੁਨੀਆ ਉਸ ਨੂੰ ਜਿਸ ਵਿਖਾਈ, ਧੰਨ ਧੰਨ ਹੋਵੇ ਉਹ ਮਾਈ। ਬਾਬਾ ਸਾਹਿਬ ਦੇ ਜਨਮ ਦਿਨ ਦੀ ਸਾਰੀ ਕੌਮ ਨੂੰ ਲੱਖ ਲੱਖ ਹੋਵੇ ਵਧਾਈ। ਅੰਬਰ ਨੱਚੇ, ਧਰਤੀ ਨੱਚੇ, ਖਿੜੀਆਂ ਮਸਤ ਬਹਾਰਾਂ, ਹੋਵੇ ਅੱਜ ਫੁੱਲਾਂ ਦੀ ਵਰਖਾ, ਬੜਾ ਹੀ ਅੱਜ ਨਜ਼ਾਰਾ। ਖੁਸ਼ੀਆਂ ਸਾਰਾ ਜੱਗ ਮਨਾਵੇ, ਭੰਗੜੇ ਪਾਏ ਲਕਾਈ। ਬਾਬਾ ਸਾਹਿਬ ਦੇ ਜਨਮ ਦਿਨ ਦੀ ਸਾਰੀ ਕੌਮ ਨੂੰ ਲੱਖ ਲੱਖ ਹੋਵੇ ਵਧਾਈ। ਭਾਰਤ ਦਾ ਵਿਧਾਨ, ਭਾਰਤ ਦੇ ਵਿਧਾਨ ਦੇ ਅੰਦਰ ਗਰੀਬ ਨੂੰ ਹੱਕ ਦਵਾਏ, ਕੌਮ ਦੇ ਹੀਰੇ ਪ੍ਰਗਟ ਹੋ ਕੇ ਊਚ ਨੀਚ ਮਿਟਾਈ। ਕੌਮ ਦੇ ਲੇਖ ਲਿਖ ਕੇ ਸੁੱਤੀ ਕੌਮ ਜਗਾਈ, ਜਨਮ ਦਿਨ ਤੇ ਸਾਰੀ ਕੌਮ ਨੂੰ ਲੱਖ ਲੱਖ ਹੋਵੇ ਵਧਾਈ। ਜਨਮ ਦਿਹਾੜਾ ਰਲ ਮਿਲ ਆ ਜਾਓ ਸਾਰੇ ਮਨਾਈਏ, ਜਨਮ ਦਿਹਾੜਾ ਰਲ ਮਿਲ ਸਾਰੇ ਆ ਜਾਓ ਮਨਾਈਏ। ਖੁਸ਼ੀਆਂ ਇੱਕ ਦੂਜੇ ਦਾ ਸਾਥ ਨਿਭਾ ਕੇ ਜੀਵਨ ਸਫਲ ਬਣਾਈਏ। ਭੀਮ ਰਾਓ ਦੇ ਕਦਮੀ ਚੱਲ ਕੇ ਬੁੱਧ ਦੀ ਸ਼ਰਨੀ ਲਾਈ, ਜਨਮ ਦਿਨ ਤੇ ਸਾਰੀ ਕੌਮ ਨੂੰ ਸੱਤਿਆ ਰਤੂ ਵੱਲੋਂ ਲੱਖ ਲੱਖ ਹੋਵੇ ਵਧਾਈ। ਸੱਤਿਆ ਰਤੂ ਨੂੰ ਵੀ ਲੱਖ ਲੱਖ ਵਧਾਈ ਜੀ। ਤੇ ਬਹੁਤ ਬਹੁਤ ਤੁਹਾਨੂੰ ਹਨਾ ਵਧਾਈਆਂ, ਕਿਉਂ ਦੇਖੋ ਸਾਡੀ ਲਈ ਔਰਤ ਲਈ ਬਾਬਾ ਸਾਹਿਬ ਬਹੁਤ ਕੁਛ ਕਰਕੇ ਗਏ ਜੀ। ਬਿਲਕੁਲ ਜੀ। ਤੇ ਔਰਤਾਂ ਲਈ ਦੇਖੋ ਹਰ ਇੱਕ ਹੱਕ ਲੈ ਕੇ ਦਿੱਤਾ, ਕਿੱਦਾਂ ਲੁਕ ਲੁਕ ਕੇ ਬਹਿੰਦੀਆਂ ਹੁੰਦੀਆਂ ਸੀਗੀਆਂ, ਤੇ ਜੇ ਬਾਬਾ ਸਾਹਿਬ ਨਾ ਆਉਂਦੇ ਤਾਂ ਸਾਨੂੰ ਕਿੱਥੋਂ ਆਹ ਕਵਿਤਾ ਬੋਲਣੇ ਨੂੰ ਮਿਲਣੀਆਂ ਸੀਗੀਆਂ। ਬਿਲਕੁਲ ਜੀ, ਥੈਂਕ ਤੇ ਯੂ। ਉਹਨਾਂ ਦੀ ਇਹ ਦੇਣ ਆ, ਅੱਜ ਅਸੀਂ ਜਿਹੜੇ ਹਰ ਇੱਕ ਹੱਕ ਦੇ ਹੱਕਦਾਰ ਆ ਅਸੀਂ ਔਰਤਾਂ। ਤੇ ਮੈਂ ਤੁਹਾਡਾ ਬਹੁਤ ਬਹੁਤ ਥੈਂਕ ਯੂ ਕਰਦੀ ਹਾਂ, ਤੁਸੀਂ ਮੈਨੂੰ ਟਾਈਮ ਦਿੱਤਾ। ਥੈਂਕ ਯੂ ਜੀ। ਮੈਂ ਤੁਹਾਨੂੰ ਯਾਦ ਕਰਵਾਉਣਾ ਚਾਹਾਂ ਭੈਣ ਜੀ ਸੱਤਿਆ ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ, ਤੁਹਾਡੇ ਪਰਿਵਾਰ ਨੂੰ ਵੀ। ਮੈਂ ਤੁਹਾਨੂੰ ਯਾਦ ਕਰਵਾਉਣਾ ਚਾਹਾਂ ਕਿ 2012 ਦੇ ਵਿੱਚ ਅੱਜ ਤੋਂ 8 ਸਾਲ ਪਹਿਲਾਂ ਕਿ ਇੱਕ ਸਿਲੈਕਸ਼ਨ ਹੋਈ ਸੀ, ਜਿਨ੍ਹਾਂ ਨੇ ਸਾਰਿਆਂ ਨੇ ਵੋਟ ਕੀਤਾ ਸੀ ਕਿ ਹੂ ਸ਼ੁੱਡ ਬੀ ਦ ਗ੍ਰੇਟੈਸਟ ਇੰਡੀਅਨ। ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਉਸ ਵੇਲੇ ਦ ਗ੍ਰੇਟੈਸਟ ਇੰਡੀਅਨ ਹੋਣ ਦਾ ਵੀ ਉਹਨਾਂ ਨੂੰ ਇੱਕ ਹੱਕ ਮਿਲਿਆ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਇੱਕ ਗ੍ਰੇਟੈਸਟ ਇੰਡੀਅਨ ਇੰਟਰਨੈਸ਼ਨਲੀ ਉਹ ਜਾਣੇ ਜਾਂਦੇ ਹਨ। ਉਹਨਾਂ ਦੀ ਯਾਦ ਦੇ ਵਿੱਚ ਨਾਗਪੁਰ ਏਅਰਪੋਰਟ ਦਾ ਨਾਂ ਵੀ ਰੱਖਿਆ ਉਹਨਾਂ ਦੇ ਨਾਮ ਦੇ ਨਾਲ ਹੀ, ਡਾਕਟਰ ਅੰਬੇਡਕਰ ਡਾਕਟਰ ਬਾਬਾ ਸਾਹਿਬ ਅੰਬੇਡਕਰ ਇੰਟਰਨੈਸ਼ਨਲ ਏਅਰਪੋਰਟ ਨਾਗਪੁਰ। ਇਸ ਦੇ ਨਾਲ ਨਾਲ ਹੀ ਜੋ ਜਲੰਧਰ ਦੇ ਵਿੱਚ BR ਅੰਬੇਡਕਰ ਨੈਸ਼ਨਲ ਇੰਸਟੀਚਿਊਟ ਆਫ ਟੈਕਨੋਲੋਜੀ ਐਂਡ ਅੰਬੇਡਕਰ ਯੂਨੀਵਰਸਿਟੀ ਇਨ ਦਿੱਲੀ, ਤੇ ਹੋਰ ਵੀ ਬਹੁਤ ਸਾਰੀਆਂ ਜਗ੍ਹਾ ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਨਾਮ ਦੇ ਨਾਲ ਬਹੁਤ ਸਾਰੇ ਮੈਮੋਰੀਅਲ ਬਣੇ ਹੋਏ ਹਨ, ਜਿਸ ਤਰ੍ਹਾਂ ਅੰਬੇਡਕਰ ਮੈਮੋਰੀਅਲ ਐਟ ਲਖਨਊ, ਤੇ ਹੋਰ ਬਹੁਤ ਸਾਰੀਆਂ ਜਗ੍ਹਾ ਤੇ ਬਹੁਤ ਸਾਰੇ ਪਲੇਸਿਸ ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਯਾਦ ਕਰਨ ਲਈ ਇਹੋ ਨਾਮ, ਉਹਨਾਂ ਦਾ ਨਾਮ ਤੇ ਯੂਨੀਵਰਸਿਟੀਆਂ ਬਣਾਉਣੀਆਂ ਜਾਂ ਉਹਨਾਂ ਦੇ ਨਾਮ ਤੇ ਕੋਈ ਸਟੈਚੂ ਬਣਾਉਣੇ ਜਾਂ ਉਹਨਾਂ ਦਾ ਨਾਮ ਜਗ੍ਹਾ ਜਗ੍ਹਾ ਤੇ ਲਿਖਣਾ। ਬਾਬਾ ਸਾਹਿਬ ਨੇ ਇਹ ਨਹੀਂ ਸੀ ਕਿਹਾ ਕਿ ਤੁਸੀਂ ਮੈਨੂੰ ਝੁੱਕ ਕੇ ਸਲੂਟ ਕਰੋ। ਇਹ ਸਾਨੂੰ ਇੱਕ ਤਰ੍ਹਾਂ ਦਾ ਦਿਖਾਉਂਦਾ ਹੈ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਕੌਣ ਸਨ, ਤਾਂ ਕਿ ਅਸੀਂ ਉਹਨਾਂ ਦੀ ਫਿਲਾਸਫੀ ਨੂੰ, ਅਸੀਂ ਉਹਨਾਂ ਦੀ ਹਿਸਟਰੀ ਨੂੰ ਭੁੱਲ ਨਾ ਜਾਈਏ। ਬਾਬਾ ਸਾਹਿਬ ਨੇ ਕਿਹਾ ਸੀ ਕਿ ਤੁਸੀਂ ਮੈਨੂੰ ਸਲੂਟ ਨਹੀਂ ਕਰਨਾ, ਤੁਸੀਂ ਮੰਦਰਾਂ ਮਸਜਿਦਾਂ ਚਰਚਾਂ ਵਿੱਚ ਜਾ ਕੇ ਸਲੂਟ ਨਹੀਂ ਕਰਨਾ, ਤੁਸੀਂ ਪੜ੍ਹਨਾ ਆ। ਪੜ੍ਹ ਕੇ ਤੁਸੀਂ ਜੋ ਗ੍ਰੰਥ ਹਨ, ਵੇਦ ਹਨ, ਯੂਨੀਵਰਸਿਟੀ ਹਨ, ਕਾਲਜਿਸ ਹਨ, ਉਹ ਸਾਰਿਆਂ ਨੂੰ ਪੜ੍ਹਨ ਦਾ ਹੱਕ ਦਿੰਦੇ ਹਨ। ਉਹਨਾਂ ਦੇ ਵਿੱਚ ਜਾਓ, ਪੜ੍ਹੋ, ਆਪਣੀ ਨੌਲੇਜ ਨੂੰ ਵਧਾਓ। ਜਦ ਤੱਕ ਤੁਹਾਡਾ ਨੌਲੇਜ ਨਹੀਂ ਆਉਂਦਾ ਤਦ ਤੱਕ ਤੁਸੀਂ ਖੋਖਲੇਪਨ ਦੇ ਨਾਲ ਤੁਹਾਡੇ ਨਾਲ ਇਨਜਸਟਿਸ ਹੁੰਦਾ ਹੀ ਰਹਿੰਦਾ ਹੈ। ਤੇ ਜਦ ਤੱਕ ਤੁਹਾਨੂੰ ਇਹ ਨਹੀਂ ਪਤਾ ਲੱਗਦਾ ਕਿ ਅਸੀਂ ਕਿਸ ਤਰੀਕੇ ਦੇ ਨਾਲ ਆਪਣੇ ਹੱਕਾਂ ਦੇ ਲਈ ਲੜਨਾ ਹੈ, ਆਪਣੇ ਹੱਕਾਂ ਦੇ ਲਈ ਖੜੇ ਹੋਣਾ ਹੈ, ਤੇ ਉਦੋਂ ਤੱਕ ਤੁਹਾਡੇ ਨਾਲ ਇਨਜਸਟਿਸ ਹੁੰਦਾ ਹੀ ਰਹਿਣਾ ਹੈ। ਬਾਬਾ ਸਾਹਿਬ ਜੀ ਨੇ ਪਹਿਲੀ ਵਾਰ 1936 ਦੇ ਵਿੱਚ ਇੰਡੀਪੈਂਡੈਂਟ ਲੇਬਰ ਪਾਰਟੀ ਬਣਾਈ ਸੀ। ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ 1937 ਦੇ ਵਿੱਚ ਬੰਬੇ ਇਲੈਕਸ਼ਨ ਦੇ ਵਿੱਚ ਸੈਂਟਰਲ ਲੈਜਿਸਲੇਟਿਵ ਅਸੈਂਬਲੀ ਦੇ ਵਿੱਚੋਂ ਉਹਨਾਂ ਨੇ 13 ਸੀਟਾਂ ਦੇ 4 ਸੀਟਾਂ 17 ਸੀਟਾਂ ਦੇ ਵਿੱਚੋਂ 14 ਸੀਟਾਂ ਉਹਨਾਂ ਨੇ ਜਿੱਤੀਆਂ ਸਨ। ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੇ ਬਹੁਤ ਸਾਰੀਆਂ ਚੇਂਜਸ ਕੀਤੀਆਂ, ਬਹੁਤ ਸਾਰੇ ਉਹਨਾਂ ਦੇ ਜੋ ਅੱਜ ਕੱਲ੍ਹ ਅਗਰ ਅਸੀਂ ਗਿਣੀਏ ਕਿ ਇੰਟੈਲੀਜੈਂਟ ਪਰਸਨੈਲਿਟੀਜ਼ ਕਿੰਨੀਆਂ ਹਨ ਦੁਨੀਆ ਦੇ ਵਿੱਚ, ਤਾਂ ਮੇਰਾ ਖਿਆਲ ਕਿ ਬਹੁਤ ਹੀ ਘੱਟ ਉਹ ਲੋਕ ਹਨ ਜੋ ਬਾਬਾ ਸਾਹਿਬ ਦੀ ਤਰ੍ਹਾਂ ਜਿਨ੍ਹਾਂ ਦਾ ਦਿਮਾਗ ਸੀ, ਜਿਨ੍ਹਾਂ ਨੇ ਇੱਕ ਗਰੀਬ ਪਰਿਵਾਰ ਦੇ ਵਿੱਚ ਜੰਮ ਕੇ ਇੱਕ ਇੰਗਲੈਂਡ ਦੇ ਵਿੱਚ ਬੈਰਿਸਟਰ ਦੀ ਜੌਬ ਅਗਰ ਉਹ ਚਾਹੁੰਦੇ ਉਹ ਕਰ ਸਕਦੇ ਸੀ, ਬੜੀ ਲਗਜ਼ਰੀਅਸ ਲਾਈਫ ਰਹਿ ਸਕਦੇ ਸੀ, ਪਰ ਉਹਨਾਂ ਨੇ ਭਾਰਤ ਦੇ ਸਟਰਕਚਰ ਨੂੰ ਬਦਲਣ ਦੇ ਲਈ ਜਾ ਕੇ
बैक होम जाके उत्तां उन्होंने भारत की जनता की सेवा की, भारत की जो गवर्नमेंट दे विच आके मिनिस्टर के तौर पर आके कानून मंत्री बन के आके उन्होंने इहो जिहियां चेंजिस कीतियां कि अज जिस तरह असीं देख रहे हैं, जिस तरह असीं गल कर रहे सी प्रॉब्लम ऑफ रूपीस की, कि जे उन्होंने किस तरह तुसीं नेशनली एंड इंटरनेशनली ट्रेड करना है, उस दे बारे में सानूं सारा बाबा साहब डॉक्टर अंबेडकर। ताशा जी इस बारे कुछ कह रहे सी, की कहना ताशा जी? Yes, it's so important to expand our knowledge. We all say what a great job, and we all agree on the fact that Dr. Ambedkar did a brilliant job in uplifting and promoting equality amongst India. But I think more importantly, we should have a look at his journey, what he did to achieve what he achieved, and how he became to be one of the most respected and most educated individuals in India, and indeed around the world. So, like I was saying earlier, in 1923, Dr. Ambedkar wrote a thesis when he was studying at the London School of Economics, when he was doing his doctorate in economics. And he wrote a thesis entitled "The Problem of the Rupee, Its Origin and Solution." And throughout his thesis, he explores various currencies around the world, and he himself had travelled the world and obviously studied economics in various different countries. And he questioned why the Indian rupee was low in value compared to the rest of the world and other currencies, in particular the pound and dollar. He found that the fall in the rupee's value was, it's a very long thesis and it's definitely worth reading, but he proved that the importance of price stability was more important than exchange stability. What he did was he analysed the value of silver and gold, their exchange rates and the effect that they had on the economy, and he found that was the main reason for the failure of the Treasury during the British rule in India. And that was one of his longest theses that he wrote, and so he was such a great economist in that respect as well. So he didn't just draft the Indian Constitution, but he indeed looked at the economy as well. And this is why he became to be one of the committee members of drafting the Indian Constitution, because he had so much knowledge within him. So it's not a job for anybody to do. It had to be written by somebody or drafted by somebody with immense knowledge around not only legal situations or social situations, but also economic situations. The Indian Constitution, it basically lays down national goals of democracy, of socialism, of secularism. So it wasn't based on, it's not a country, no longer a country based on religious norms and values, but it's now secular. And it's a national integration. Dr. Ambedkar, as we said, he suffered injustices himself, so he knew what the people wanted. He knew from the bottom, he knew what the issues were, he knew what the problems were, not only from India, but he travelled the world, studied around the world, noticed what the issues were, and sought to rectify those issues. And again, like I said earlier, he built up such courage, such strength and confidence, not to stay away from India and to start his life, which would have been the easy option, but he went back to India and sought to rectify all the issues that India and the Indians were experiencing. Thank you Tasha. Baba Sahib Dr. Ambedkar, जिस तरह पहला कहा सी कि अगर चाहते कि वो लंदन दे विच रह के, इंग्लैंड दे विच रह के, वो इत्थों दी हाई कोर्ट ऑफ जस्टिस दे विच रह के बहुत सारा पैसा कमा सकते सी, बहुत सारी चंगे तरीके दी जिंदगी वो बतीत कर सकते सी, पर उन्होंने वापस जाके जो भारत दी तकदीर नूं बदल दिता, उन्होंने अपने परिवार की परवाह नहीं की। उन्होंने मिसिस रामाबाई जी काफ़ी बीमार रहे सन, पर उन्होंने भी इग्नोर किया। उन्होंने बाद दे विच एक दो उन्होंने बच्चों की भी डेथ हुई, जिहड़े उन्होंने वापस उन्होंने भारत दे विच जाके अपने परिवार की मदद करने की बजाय उन्होंने एक
पूरे भारत की मदद करनी चाहिए सी। उन्हें पूरे भारत नूं अपना परिवार समझिया, ना कि एक छोटे जे अपने परिवार नूं, अपने बच्चों नूं, जां अपने मिसिस नूं। उन्हें कहा सी कि अगर मैं अपने, जिस तरह पहला कह गया, अगर वो चंगे तरीके दे नाल इत्थे बैरिस्टर की जॉब करते होंदे ते वो अपने परिवार की, अपने बच्चों की ते अपनी मिसिस की चंगी तरीके दे नाल उन्हें लुक आफ्टर कर सकते सी, चंगा पैसा कमा सकते सी। पर उन्होंने वो नहीं किया। उन्होंने उन्होंने इग्नोर करके पूरे भारत की तकदीर नूं बदलना चाहा। उन्होंने पूरे भारत की तकदीर नूं बदल दिता। अज असी इसे करके ही देख रहे हैं कि पूरे भारत की तकदीर ही ने पूरी तस्वीर अज इंटरनेशनली आपां जो वैल डिवेलप्ड कंट्रीज़ हैं उन्होंने विच असी देख रहे हैं। जिस तरह ताशा ने गल की कि बाबा साहब जी ने जिस वेले उन्होंने डॉक्टरेट की डिग्री की, DSc द प्रॉब्लम ऑफ रूपी इट्स ओरिजिन एंड सोल्यूशन, उस दे विच उन्होंने जो भी एनालाइज किया कि इंपोर्टेंस ऑफ प्राइस स्टेबिलिटी ओवर द एक्सचेंज स्टेबिलिटीज़, उन्होंने इस दे नाल जो नैशनल इकोनॉमिस्ट होने के नाते नाल उन्होंने सोशल डिवेलपमेंट का, एजुकेशन का, पब्लिक हाइजीन का, कम्यूनिटी हेल्थ का, रेजिडेंशियल फैसिलिटीज़ का ते होर जो बेसिक एम्यूनिटीज़ हैं, जो बेसिक जरूरतां होंदियां हन, उन्हां सारियां दा ख्याल रखते हुए भारत नूं एक इहो जिही कंट्री बनाउण दा उन्होंने उस लाइन ते लैके आए जिस लाइन दे वल अज असी वध रहे हैं। पर अनफॉर्चुनेटली अज भी भारत दे विच उन्हां दे कॉन्स्टिट्यूशन नूं चंगे तरीके दे नाल नहीं फॉलो किया जा रहा। अगर वो कॉन्स्टिट्यूशन उत्थों दे जो मिनिस्टर्स होंदे हन, अगर वो सही तरीके दे नाल उस कॉन्स्टिट्यूशन दियां बनाईयां होईयां कानूनां उन्हां दे ड्रॉ कीतियां होईयां लाइन्स दे उत्ते चंगी तरह फॉलो करन ते मेरा ख्याल है कि भारत अज वो एक इहो जिहा अपना नाम बना सकता है जो जो मतलब जिस तरह दर्शन दस्या सी कि उन्होंने बाबा साहब ने अपने रूपी नूं डॉलर एंड पाउंड के अगेंस्ट कंपेयर किया सी। अज असी भी वो उस स्टेज ते पहुंच सकते हाँ कि सारे जो भारत के लोग हैं उन्होंने बाहर विदेशों के आके इन्नी मेहनत करने की जरूरत नहीं। अज असी देखते हाँ कि भारत विचों उत्थों दा, क्योंकि जो अजकल दी गवर्नमेंट सन, चाहे वो लोकल गवर्नमेंट सन चाहे वो सेंट्रल गवर्नमेंट सन, वो उत्थों दे लोगों को पूरी फैसिलिटीज़ वगैरह नहीं दे रहे। उत्थों दे बच्चे एजुकेट तो हो रहे हैं पर उन्होंने कोई अपॉर्चुनिटीज़ नहीं मिल रही। अपॉर्चुनिटी ना मिलने करके ही वो कदे किसी देश के वीजे लिए अप्लाई करते हैं, कदे किसी देश के वीजे लिए अप्लाई करते हैं। इमेजिन करो कि अगर वो उत्थों ही रह के उत्थों ही चंगियां जॉबां करन ते उत्थों की गवर्नमेंट उन्होंने चंगे तरीके दे नाल फैसिलिटेट करे, उन्होंने पूरी पे करे, पूरे तरीके दे नाल उन्होंने जो बनते हक है वो देण ते जो भी एजुकेटेड परसनैलिटीज़ हैं बाहर आके दूसरे देशों में काम करते हैं उन्होंने दूसरे देशों के आने की जरूरत ना होवे। ते अज भारत में बहुत सारे डॉक्टर्स हैं, नर्सिस हैं, फिलोसफर्स हैं, साइंटिस्ट्स हैं, कंप्यूटर इंडस्ट्री के भारत बहुत अगे जा रहा है। पर अनफॉर्चुनेटली उत्थों की पढ़ी हुई जनरेशन नूं अपॉर्चुनिटीज़ नहीं मिल रही। अज फिर भी करप्शन की वजह करके वो उत्थों के उत्थे रह जाते हैं। इसे करके ही अज असी पंजाब की गल कर लीए, हरियाणे की गल कर लीए, दिल्ली की गल कर लीए, जां किसी दूसरी स्टेट की गल कर लीए, महाराष्ट्र की कर लीए, केरला की कर लीए, राजस्थान की कर लीए, गुजरात की कर लीए, असम की कर लीए, किसी स्टेट की भी गल कर लीए, उत्थों के लोगों का यही कहना होंदा कि वो किसी न किसी तरीके दे करके वो उत्थों निकलना चाहते हैं। क्यों निकलना चाहन? अगर उन्होंने सारे जो हक है, जो उन्होंने जॉबां है, अगर उन्होंने उत्थे ही बैठे उन्होंने वो अपॉर्चुनिटीज़ मिल जान जिहड़े बाबा साहब डॉक्टर अंबेडकर ने कॉन्स्टिट्यूशन ने तुहानूं लिख के घर दे विच लिख के दित्तियां हन ते अज उन्हां बच्चों नूं बाहर आउण दी जरूरत ना पवे। ते आओ आपां सारे अज इस मौके ते बाबा साहब जी नूं याद करिए। उन्हां दे संविधान ते जो उन्हां दे बनाए हुए कानून हन, उन्होंने अगर कहा सी कि अगर तुसी इकट्ठे होना है तो तुहाडी वॉइस दुनिया दे विच सुनी जाऊगी। तुसी अपने आप को ऑर्गेनाइज करना है तो तुसी अपने आप को सब तो पहला जिन्नी देर तुसी एजुकेट नहीं करते, अज देखा जाए कि भारत की जिन्नी भी यंग जनरेशन चंगे तरीके दे नाल एजुकेट की हुई है पर उन्होंने उत्थों दी गवर्नमेंट जां उत्थों दी जो गवर्निंग बॉडीज़ होंदियां हन वो उन्होंने किसी भी तरह अगे आने की अपॉर्चुनिटीज़ नहीं दे रही। बड़े अफसोस की गल है। आओ आपां इकट्ठे होकर फिर हमला मारिए। आपां अगर चाहिए कि भारत नूं मुड़ सोने की चिड़ी बनाना तो असीं बना सकते हाँ। ताशा जी। We know in the world that there does need to be change, and Guru Ravidass ji said himself,
he wants the state of Begumpura, and Dr. Ambedkar wrote something similar along the lines in a political version, and brought law into the 20th and 21st centuries so that we could adhere to them and create, that would help us create a foundation for future change. We know there needs to be change, but to see change, we have to be that change, and the only way we're going to be that change and be able to make changes in the world for a better or a perfect world, or strive towards a perfect world, is to educate ourselves. We all talk about Dr. Ambedkar, we all agree as to how educated he was, and he himself said educate, organize and agitate. So he wanted us then and now to educate ourselves, to keep not only India moving forward and to become a stronger country, but the world in general. And if we have a look at just the first few words of the Indian Constitution, of the preamble, he says, "We the people of India, we the people." Just in those few words, he creates a sense of unity, and he says we're all in this together. It's not a one-man job. It's going to take hundreds, thousands, and perhaps even the whole country to make a change. So it's so important to educate yourselves as much as possible. Everybody's lifestyles are different, but of course educate yourselves as much as possible, and to make a change, or to go towards, or to see the world in a better light, or to create a perfect world, we need to educate ourselves and make that change, to be that change ourselves. Thank you, Tasha. बाबा साहब डॉक्टर अंबेडकर ने बहुत कुछ किया, पर उन्होंने जिन्नी भी उम्र, जिन्नी भी उन्हें जिंदगी अपनी जीवित की है, उस दे दौरान वो काफ़ी स्ट्रेसफुल रहे सी। उन्होंने हर वेले फिक्र लगा रहिंदा सी कि मैं देश नूं, कानून नूं बदलना चाहना हाँ। वो स्ट्रेस होने दे वजह करके वो 1948 दे विच काफ़ी बीमार हो गए। उन्होंने डायबिटीज, जिस नूं आपां शुगर कहने हाँ, उसकी बीमारी होने तो बाद दे विच उन्होंने अपने परिवार दे नाल उन्हें अपने परिवार का बहुत घट ख्याल रखिया, जिन्ना कि वो पूरे भारत नूं ही वो अपना परिवार समझते सन। काश बाबा साहब होर 10-30-40 साल रह जाते तो मेरा ख्याल है कि अज भारत दुनिया के वर्ल्ड के मैप के उत्ते सब तो पहला डिवेलप्ड कंट्री होना सीगा। ते आओ अगर आपां भी चाहुंदे हां, आपां भी अपनी वोट नूं, अपने हक्कां नूं, अपनी एजुकेशन नूं सही तरीके दे नाल वरतीए। जिसले गवर्नमेंट बनती है, जां प्राइम मिनिस्टर जां इवन आपां लोकल गवर्नमेंट जां पंचायत नूं चुनदे हां, उसले आपां चंगे तरीके दे नाल अपनी वोट की वैल्यू करिए। जो बाबा साहब डॉक्टर अंबेडकर सानू एक वोट का हक दे के गए हैं, अगर आप सही तरीके दे नाल अपना सही लीडर चूज करांगे, तो जिस तरह कहते हैं कि अगर किसी भी किश्ती या बोट का मलाह या किसी जहाज का पायलट अनएक्सपीरियंस होगा तो वो उस फ्लाइट नूं या उस किश्ती नूं किसी पासे नहीं लिजा सकता। किसी वैल रिस्पैक्टिड परसन नूं अगर असी एक्सपीरियंस परसन नूं अगर असी उस स्टेयरिंग व्हील ते बिठावांगे तो वो एक ना एक दिन वो अपनी मंजिल ते, जिस मंजिल ते बाद असी सारे ही पहुंचना चाहते हों, एक डिवेलप कंट्री, एक चंगी रिस्पैक्टिव लाइफ रहना चाहते हाँ, तो उस दे बारे सानू बहुत सोचने की जरूरत है। ताशा जी, I think it's so important not to allow Dr. Ambedkar's hard work go in vain, and we should keep his legacy alive, not let it go stale. And Guru Ravidass ji said the exact same thing. Dr. Ambedkar and Guru Ravidass ji had same sort of ideology. They had the same views, they had the same hopes and desires for the world. And I think it's important to fulfill their dreams, to complete their dreams, and create a state of equality and create a state of Begumpura. थैंक यू ताशा जी। बाबा साहब डॉक्टर अंबेडकर ने अखीर दे विच जाके जो उन्होंने धर्म दे विच पईयां होईयां दराड़ां नहीं उन्होंने किसी पासे लिजा सके, तो उन्होंने बुद्ध धर्म नूं स्वीकार करना पिया सी। ते अज उन्होंने बहुत सारे फॉलोअर बुद्ध धर्म दे वल जा रहे हैं। धर्म कोई भी होवे, पर जो आपस विच प्यार दीयां सांझां हन, असीं उन्होंने बनाए रखना है। तो बाबा साहब की गल कर लीए, चाहे गुरु रविदास जी की गल कर ली जाए जां होर गुरुआं की गल कर ली जाए, सारिਆਂ ने सानू एक चंगे इंसान बन के एक चंगे तरीके नाल जिंदगी जीउण दा सानू हक दिता। बाबा साहब जी ने सानू पोलिटिकली एक चंगे तरीके दे नाल अपनी जिंदगी जीउण दा हक दिता। आओ आपां अज सारे ही रल मिल के इस दिन नूं मनाइए। कंची टीवी की पूरी टीम दे वल्लों समुचे देखण वाले व्यूअर्स नूं बाबा साहब डॉक्टर अंबेडकर के जन्मदिन की लख लख बधाई। आप सारिਆਂ नूं मेरे वल्लों ताशा वल्लों जय गुरुदेव, जय भीम, नमः बुधाय।